एक बार फिर स्वागत है ब्रॉडवे स्टडी वीज़ा टिप्स दे विच। आज असी गल करांगे सिंगापुर दी, स्पेशली वो स्टूडेंट्स दे बारे जिन्हां ने किसी वजह करके आयल्स कंप्लीट नहीं कर सके, या फंड्स दा कोई इशू है, या किसी होर तरीके दा इशू है। सिंगापुर किस तरीके नाल उन्हां वास्ते रेलेवेंट हो सकता है, साडे नाल गलबात करन लई मौजूद ने अमरजीत सिंह कंवर, मैनेजिंग डायरैक्टर ब्रॉडवे। स्वागत है कंवर साहब। थैंक यू दीपक जी, प्रोग्राम देख रहे सारे दोस्तों नूं मेरे वल्लों सति श्री अकाल जी। कंवर साहब, जे गल करिए सिंगापुर की, किमें फैसिलिटेट कर सकता स्टूडेंट्स नूं, किहड़े किहड़े स्टूडेंट्स नूं बेनीफिट हो सकता सिंगापुर का? देखो दीपक जी, जिहड़ा सिंगापुर है बेसिकली दिस इज़ फॉर दो स्टूडेंट्स जिन्हों का गैप ज़्यादा हो चुका है, मतलब 4 साल, 5 साल, 6 साल, 7 साल का गैप जा चुके हैं, तुहाडे एजुकेशन छड्डे नूं एक टाइम हो चुका है। दैन इंग्लिश दे पक्खों तुसीं अपने आप नूं कमज़ोर फील करदे आ या वीक फील करदे आ, या तुहानूं लगदा कि तुसीं आयल्स वगैरह नहीं कर सकते, या फिर अपने कोल फाइनेंस दी भी प्रॉब्लम है, आपां ज़्यादा पैसा नहीं खर्चना चाहते बाहर जाने लई। सो इन्हां तीनों सिनारियोज़ नूं सिंगापुर एक बेस्ट सोल्यूशन की तरह निकलता है। सो आपां गैप की गल करिए, 5 तो 7 साल तक के गैप तक नो प्रॉब्लम सिंगापुर दे विच, 100% टाइप वीज़ा आउंदे आ, कोई इशू नहीं हुंदा उन्हां बच्चों लई, खास करके जिहड़े पढ़ाई नाल दोबारा जुड़ना चाहते हैं, जिहड़े कितने ना कितने अपना भविख जिहड़ा वह खराब कर चुके हैं, या अपनी किसी मजबूरी कारण वो अपनी एजुकेशन कंटिन्यू नहीं कर सके। सो वो अपने आप को दोबारा इस सर्कल च ऐड कर सकते हैं, बिकॉज कैनेडा आस्ट्रेलिया उन्होंने डायरैक्टली इनरोल नहीं करेगा, या कितना कितने तुसीं इनू पाथवे प्रोग्राम्स दे तौर पर भी सिंगापुर में यूज़ कर सकते हो। पाथवे प्रोग्राम्स बेसिकली उन्हां बच्चों लई जिन्हां कोल 2-3 साल का गैप हो गया, या उन्हां कोलों सर्टन लैवल ऑफ आयल्स जिहड़ा वो अचीव नहीं हुंदा, मान लो कि आस्ट्रेलिया जाने लिए अपन 6 चाहिए आ, 2-3 च साढ़े एक अद्धे ची 5.5 चलता, अपना पॉसीबल नहीं हो रहा, आप 5-5.5 बैंड वाले चक्कर च फसे हुए हैं, उत्थों निकल नहीं पा रहे। सो इन सिचुएशन दे विच देयर इज़ अ ऑप्शन कि तुसीं सिंगापुर जाके पढ़ो एज अ स्टूडेंट, एंड उत्थों बाद तुसीं ट्रांसफर लै सकते हो आस्ट्रेलियन इंस्टीट्यूट्स दे विच, कैनेडियन इंस्टीट्यूट्स दे विच, जिहदे विच आस्ट्रेलिया दीआं 2 यूनिवर्सिटीज़ भी ने, जेम्स कुक यूनिवर्सिटी या कर्टन यूनिवर्सिटी है, जिन्हें कैंपस हैगे सिंगापुर दे विच। सो तुसी उन्हां कैंपसिस ते भी जा सकते हैं 5-5.5 बैंड दे नाल पढ़न लई, और साल एक उत्थों पढ़ाई करके तुसी अपनी फर्दर जिहड़ी डिग्री है उन्हूं आस्ट्रेलिया से जाके भी कंटिन्यू कर सकते हैं। सो बहुत तरीके नाल सिंगापुर तुहानूं बेनीफिट करदा। तुसी डायरैक्टली सिंगापुर जाके पढ़ना चाहुंदे हो, 6+6 दे प्रोग्राम हुंदे ने, या इदां ही 9+6 दे हुंदे ने, मीन्स प्लस मीनस कि 6 मंथ स्टडी होएगी, 6 मंथ की इंटर्नशिप हुंदी है, बिकॉज सिंगापुर एक होटल इंडस्ट्री या टूरिज्म नूं कह के आपां लै लईए भी ज़्यादा फेमस है। सो टूरिज्म रिलेटेड ज़्यादातर कोर्सेज उत्थे आपां नूं मिलदे आ, और उन्हां दा ज़्यादा भविख है मेरे ख्याल नाल उही तुहानूं करने चाहिए आ, बिकॉज उन्हूं ही लै के तुसीं सोच सकोगे कि अगे कुछ ना कुछ शायद सिंगापुर च भी सोल्यूशन निकल सके। सो 6 मंथ क्लासरूम स्टडीज़ हुंदियां ने, और 6 मंथ तुहाडी बकायदा कॉलेज इंटर्नशिप लगांदा है किसी ना किसी इंस्टीट्यूट दे विच, सॉरी कंपनी दे विच, या रेस्टोरेंट या होटल दे विच, वह इंटर्नशिप्स पेड हुंदियां ने बकायदा, वेयर यू कैन मेक अराउंड $800 to $1200 तक तुहाडी इनकम बन जाती है, और डिपेंड है किस कॉलेज ने कित्थे तुहाडी इंटर्नशिप लगाई, एंड ड्यूरिंग स्टडी भी तुसी अपना खर्चा जिहड़ा वो कट सकते हो। सो सिंगापुर बेसिकली उन्हां बच्चों लई हैगा, बजट जिहड़ा मैं क्वेश्चन किया सी वो भी इत्थे इंपोर्टेंट फैक्टर है कि सिंगापुर का जिहड़ा टोटल खर्चा अराउंड 3.5 लाख के आस पास तुहाडी 1 साल की फीस एंड एवरीथिंग गैट सॉर्टेड, एयर टिकट ज़्यादा महंगी नहीं है, अराउंड 20,000 की है, इस तो भी घट है। सो आ बेनीफिट्स है सिंगापुर के मोटे मोटे, ईजी है। अगर आप उत्थे फर्दर फ्यूचर की गल करते हैं, फर्दर सैटलमेंट्स में लैके गल करते हैं, तो 2-3 रस्ते है, एक जिदा मैं दस्या सी पाथवे प्रोग्राम्स कि तुसी उत्थे पढ़ो, दैन उत्थों यू मूव ऑन टू नैक्सट कंट्रीज। सैकेंड हैगा कि तुहाडे गैप 2-3 साल का आस्ट्रेलिया कैनेडा पॉसीबल नहीं हो रहा, सो तुसी 1-2 साल उत्थों पढ़ के दैन ऑलसो यू कैन मूव टू आस्ट्रेलिया, चाहे इत्थों आके हो जाओ या उत्थों डायरैक्ट चले जाओ। थर्ड ऑप्शन कि तुसी उत्थे एस पास लै सकते हैं। सो जिहड़ा उत्थे एस पास है वह मैं ऑनैसटली दसदा कि वह जो तुसी अपना कोर्स खत्म करोगे, इंटर्नशिप्स ते जाओगे, उस तो बाद अगर तुहानू कोई इंप्लॉयर तो अगर अच्छे तरीके नाल रिलेशन बनाया तो शायद इंटर्नशिप वाला इंप्लॉयर ही तुहानू हैल्प आउट करे, और वो तुहानू एस पास लैन च हैल्प कर सकते। सो एस पास इट्स लाइक अ वर्क परमिट, अगर वो मिल जाता तो फिर तुसी होर भी उत्थे जिन्ना चिर चाहो काम भी कर सकते हैं, 4-5 साल द एस पास तो बाद तुसी उत्थे सैटलमेंट भी लै सकते हैं। सो सिंगापुर इन अ वे इट गिव यू अ ग्रेट ऑप्शन कि तुसी अपना उत्थे फ्यूचर एक्सप्लोर कर सकते हैं, उन्हूं अंडर एसटीमेट करके ना चलो। सिंगापुर सब तो स्ट्रोंगेस्ट पासपोर्ट होल्डिंग कंट्री है, मतलब जिहड़ा सिंगापुर का पासपोर्ट है वो सब तो स्ट्रोंग गिणिया जाता है वर्ल्ड दे विच, अराउंड 182 कंट्रियां दे विच तुसी विदाउट वीज़ा
ਟਰੈਵਲ ਕਰ ਸਕਦੇ ਹਾਂ ਅਗਰ ਤੁਹਾਡੇ ਕੋਲ ਸਿੰਗਾਪੁਰੀਅਨ ਪਾਸਪੋਰਟ ਹੈ। ਸੋ ਬਹੁਤ ਸਾਰੇ ਬੈਨੀਫਿਟ ਹੈ ਇਟਸੈਲਫ ਸਿੰਗਾਪੁਰ ਰਹਿਣ ਦੇ। ਅਗਰ ਸਿੰਗਾਪੁਰ ਨੂੰ ਕੋਈ ਮਾੜੀ ਕੰਟਰੀ ਗਿਣਦਾ ਹੈ, ਕੋਈ ਗਰੀਬ ਕੰਟਰੀ ਗਿਣਦਾ, ਤਾਂ ਆਈ ਥਿੰਕ ਉਹਦੇ ਵਹਿਮ ਹੈ। ਬਿਕੋਜ਼ ਇਹਦੀ ਡਾਲਰ ਵੈਲਿਊ ਦੇਖੋਗੇ ਤਾਂ ਤੁਸੀਂ ਇਕੁਅਲੈਂਟ ਟੂ ਕੈਨੇਡਾ ਹੈ। ਬਟ ਉਹ ਹੈ ਵੀ ਘਰ ਦੇ ਜੋਗੀ ਜੋਗੜੇ, ਬਾਹਰਲੇ ਜੋਗੀ ਸਿੱਧ ਵੀ, ਆਪਾਂ ਨੂੰ ਕੈਨੇਡਾ ਜਿਹੜਾ ਦੂਰ ਹੈ ਉਹ ਸਹੀ ਲੱਗਦਾ, ਆਸਟ੍ਰੇਲੀਆ ਸਹੀ ਲੱਗਦਾ, ਹੈਗੇ ਵੀ ਉਹ ਸਹੀ, ਨੋ ਡਾਊਟ। ਆਪਾਂ ਨੂੰ ਲੱਗਦਾ ਸ਼ਾਇਦ ਸਿੰਗਾਪੁਰ ਉੱਥੇ ਨਹੀਂ ਹੈ, ਬਟ ਸਿੰਗਾਪੁਰ ਵੀ ਉਨਾ ਹੀ ਵੱਡਾ ਹੈ, ਉਨਾ ਹੀ ਨੋਟ ਵੱਡਾ ਇਨ ਸਾਈਜ਼, ਬਟ ਇਨ ਰਿਗਾਰਡਸ ਆਫ ਇਕਨੋਮਿਕ ਇਸਟੈਬਲਿਸ਼ਮੈਂਟ ਜਿਹੜੀ ਹੈ ਉਹ ਜ਼ਿਆਦਾ ਹੈ। ਫਿਊਚਰ ਪ੍ਰੋਸਪੈਕਟਿਵਸ ਦੇ ਪੁਆਇੰਟ ਆਫ ਵਿਊ ਤੋਂ ਗੱਲ ਕਰਦੇ ਹਾਂ ਤਾਂ ਓਪਰਚੁਨਿਟੀਜ਼ ਦੀ ਕੋਈ ਕਮੀ ਨਹੀਂ ਗੀ। ਹਰ ਤਰੀਕੇ ਨਾਲ ਤੁਸੀਂ ਸਿੰਗਾਪੁਰ ਨੂੰ ਯੂਟੀਲਾਈਜ਼ ਕਰ ਸਕਦੇ ਹਾਂ, ਵੈਦਰ ਯੂ ਸਟੱਡੀ ਦੇਅਰ ਐਂਡ ਮੂਵ ਔਨ ਟੂ ਸਮ ਅਦਰ ਪਲੇਸ, ਔਰ ਵੈਦਰ ਯੂ ਲੁਕਿੰਗ ਟੂ ਹੈਵ ਅ ਫਿਊਚਰ ਓਵਰ ਦੇਅਰ। ਸੋ ਤੁਸੀਂ ਕਿਸ ਮਕਸਦ ਨਾਲ ਜਾਣਾ ਚਾਹੁੰਦੇ ਹਾਂ, ਦੈਟ ਡਿਪੈਂਡਸ। ਕੋਸਟ ਇਫੈਕਟਿਵ ਹੈ ਅੱਜ ਦੀ ਡੇਟ ਦੇ ਵਿੱਚ, ਅਰਾਊਂਡ 3.5-4 ਲੱਖ ਮੈਕਸੀਮਮ ਲੱਗਦਾ ਇੱਕ ਅੱਛੇ ਕਾਲਜ 'ਚ ਜਾਣ ਦਾ, ਯੂਨੀਵਰਸਿਟੀ ਦਾ ਥੋੜ੍ਹਾ ਵੱਧ ਲੱਗ ਸਕਦਾ। ਸੋ ਕਿਸ ਤਰੀਕੇ ਦੀ ਤੁਸੀਂ ਐਜੂਕੇਸ਼ਨ ਲੈਣਾ ਚਾਹੁੰਦੇ ਹਾਂ, ਕਿੱਦਾਂ ਦੀ ਪੜ੍ਹਾਈ ਕਰਨਾ ਚਾਹੁੰਦੇ ਹਾਂ, ਉਹਦੇ 'ਤੇ ਡਿਪੈਂਡ ਕਰਦਾ। ਕੁਆਲੀਫਿਕੇਸ਼ਨ ਦੀ ਜਿਹੜੀ ਰਿਕੁਆਇਰਮੈਂਟ ਹੈ ਪਰਟੀਕੁਲਰਲੀ ਆਪਾਂ ਗੱਲ ਕਰੀਏ, ਤਾਂ ਉਹ ਸਿਰਫ 10th ਪਾਸ ਬੱਚਾ ਵੀ ਇੱਥੋਂ ਪ੍ਰੋਸੀਡ ਕਰ ਸਕਦਾ ਹੈ। ਬਟ ਹਾਂ, ਇੱਥੋਂ ਅਗਰ ਉਹਨੇ ਅੱਗੇ ਪ੍ਰੋਸੀਡ ਕਰਨਾ ਚਾਹੁੰਦਾ ਹੈ ਕੈਨੇਡਾ ਆਸਟ੍ਰੇਲੀਆ ਕੱਲ੍ਹ ਨੂੰ, ਤਾਂ ਡੈਫੀਨੇਟਲੀ ਉਹਨੂੰ ਅਪ ਟੂ ਪਲੱਸ ਟੂ ਲੈਵਲ ਤੱਕ ਦਾ ਕੋਰਸ ਉੱਤੇ ਕੰਪਲੀਟ ਕਰਨਾ ਪਏਗਾ। ਬਟ ਹਾਂ, ਇੱਥੋਂ ਸਿੰਗਾਪੁਰ ਜਾਣ ਲਈ 10th ਇਜ਼ ਦਾ ਮਿਨੀਮਮ ਕੁਆਲੀਫਿਕੇਸ਼ਨ। ਆਈਲੈਟਸ ਦੀ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਲੋੜ ਨਹੀਂ ਗੀ, ਪਰਸੈਂਟੇਜ ਬਹੁਤ ਜ਼ਿਆਦਾ ਮੈਟਰ ਨਹੀਂ ਕਰਦਾ। ਸੋ ਹਰ ਪਾਸਿਓਂ ਤੁਸੀਂ ਅਗਰ ਦੇਖੋਗੇ, ਸਿੰਗਾਪੁਰ ਉਹਨਾਂ ਬੱਚਿਆਂ ਲਈ, ਪਰਟੀਕੁਲਰਲੀ ਮੈਂ ਇਸੇ ਲਈ ਕਹਿ ਰਿਹਾ, ਉਹਨਾਂ ਬੱਚਿਆਂ ਲਈ ਜਿਹੜੇ ਕਿਤੇ ਨਾ ਕਿਤੇ 5-7 ਸਾਲ ਦਾ, ਆਪਣੀ 4 ਸਾਲ ਦਾ, 3 ਸਾਲ ਦਾ ਗੈਪ ਲਗਾ ਚੁੱਕਿਆ ਆਪਣੀ ਐਜੂਕੇਸ਼ਨ ਦੇ ਵਿੱਚ, ਆਲਸ 'ਚ ਵੀਕ ਫੀਲ ਕਰਦੇ ਆ ਜਾਂ ਇੰਗਲਿਸ਼ 'ਚ ਵੀਕ ਫੀਲ ਕਰਦੇ ਆ, ਸੋ ਉਹਨਾਂ ਲਈ ਇੱਕ ਬਹੁਤ ਅੱਛਾ ਹੋਰੀਜ਼ਨ ਹੋ ਸਕਦਾ ਸਿੰਗਾਪੁਰ। ਜੀ ਕਵਰ ਸਾਹਿਬ, ਜਿਹੜੇ ਸਟੂਡੈਂਟ ਸਿੰਗਾਪੁਰ ਨੂੰ ਹੀ ਡੈਸਟੀਨੇਸ਼ਨ, ਇੱਕ ਪਾਥ ਨਹੀਂ ਮੰਨ ਕੇ ਚੱਲ ਰਹੇ, ਉਹਨਾਂ ਵਾਸਤੇ ਤੁਸੀਂ ਕੀ ਸੁਜੈਸਟ ਕਰੋਗੇ? ਇੱਕ ਤਾਂ ਇਨਕਮ ਉਹਨਾਂ ਨੂੰ ਸਟੱਡੀ ਦੇ ਦੌਰਾਨ ਕਿੰਨੀ ਕੁ ਐਕਸਪੈਕਟ ਕਰ ਸਕਦੇ ਨੇ, ਅਤੇ ਸਟੱਡੀ ਤੋਂ ਬਾਅਦ ਜੇ PR ਦੀ ਗੱਲ ਕਰੀਏ ਤਾਂ ਕੀ ਸਕੋਪ ਹੁੰਦਾ? ਦੇਖੋ, ਸਿੰਗਾਪੁਰ 'ਚ ਆਪਾਂ ਗੱਲ ਕਰੀਏ ਤਾਂ ਅਗਰ ਗ੍ਰੈਜੂਏਟ ਬੱਚੇ ਦੀ ਗੱਲ ਕਰਾਂ ਤਾਂ ਥੋੜ੍ਹਾ ਉਹਨੂੰ ਐਸ ਪਾਸ ਮਿਲਣ 'ਚ ਜ਼ਿਆਦਾ ਆਸਾਨੀ ਹੋ ਸਕਦੀ ਹੈ, ਇੰਪਲੋਇਰ ਜਲਦੀ ਉਹਨੂੰ ਸਪੋਂਸਰ ਕਰ ਸਕਦਾ, ਬਿਕੋਜ਼ ਆਲਰੇਡੀ ਜਿਹੜਾ ਗ੍ਰੈਜੂਏਟ ਉਹ ਮੈਚਿਓਰਡ ਵੀ ਕਾਫੀ ਹੁੰਦਾ। ਸੋ ਜਿਹੜਾ ਪਲੱਸ ਟੂ ਹੈ ਉਹਨਾਂ ਨੂੰ ਵੀ ਇਕੁਅਲ ਅਪਰਚੁਨਿਟੀਜ਼ ਹੈ, ਕਮੀ ਕੋਈ ਨਹੀਂ ਹੈ, ਇੱਦਾਂ ਕੁਛ ਨਹੀਂ ਹੈ ਕਿ ਕੋਈ ਬਹੁਤ ਫਰਕ ਹੈ। ਬਟ ਆਈ ਐਮ ਸੇਇੰਗ ਕਿ ਅਗਰ ਆਪਾਂ ਜੇ ਕਿਸੇ ਕੋਲ ਜੋਬ ਕਰਦੇ ਹਾਂ, ਤੁਸੀਂ ਜ਼ਿਆਦਾ ਮੈਚਿਓਰਡ ਹਾਂ, ਤਾਂ ਤੁਸੀਂ ਅੱਛੇ ਤਰੀਕੇ ਨਾਲ ਰਿਲੇਸ਼ਨ ਬਣਾ ਲੈਂਦੇ ਹਾਂ। ਸਟੂਡੈਂਟ ਨੂੰ ਸ਼ਾਇਦ ਜਿਹੜਾ ਪਲੱਸ ਟੂ ਵਾਲਾ ਹੈ ਉਹਦੇ ਸਾਲ 'ਚ ਉਹ ਚੀਜ਼ ਨਾ ਗੇਨ ਕਰ ਸਕੇ, ਉਹਨੂੰ 2 ਸਾਲ ਲੱਗਣ ਉਹਦੇ ਲਈ। ਬਟ ਐਂਡ ਆਫ ਦਾ ਡੇ, ਇਫ ਯੂ ਹੈਵਿੰਗ ਅ ਗੁੱਡ ਰਿਲੇਸ਼ਨਸ਼ਿਪਸ ਆਊਟ ਦੇਅਰ, ਤੁਸੀਂ ਐਸ ਪਾਸ ਉੱਥੇ ਦਾ ਬਣਾ ਸਕਦੇ ਹਾਂ। ਸੋ ਐਸ ਪਾਸ ਨਾਲ ਹੀ ਤੁਹਾਡਾ ਉੱਥੇ ਦਾ ਲੋਕਲ ਜਿਹੜਾ ਰਸਤਾ ਹੈ, ਜਿਹਨੂੰ ਆਪਾਂ ਕਹਿ ਰਹੇ ਕਿ ਆਪਾਂ ਉਹਨੂੰ ਹੀ ਇੱਕ ਡੈਸਟੀਨੇਸ਼ਨ ਲੈ ਕੇ ਚੱਲਦੇ ਹਾਂ, ਉਹ ਐਸ ਪਾਸ ਦੇ ਥਰੂ ਹੀ ਪੋਸੀਬਲ ਹੈ ਕਿ ਇਫ ਯੂ ਗੈਟ ਅ ਐਸ ਪਾਸ ਦੈਨ ਤੁਸੀਂ ਉਹਦੇ 4 ਸਾਲ ਬਾਅਦ ਆਪਣਾ PR ਉੱਥੇ ਫਾਈਲ ਕਰ ਸਕਦੇ ਹਾਂ। ਸੋ ਸਿੰਗਾਪੁਰ ਬਹੁਤ ਅੱਛੀ ਆਪਸ਼ਨ ਇਹਨਾਂ ਬੱਚਿਆਂ ਲਈ ਹੋ ਸਕਦਾ ਜੀ। ਅਤੇ ਜੇ ਇਨਕਮ ਦੀ ਗੱਲ ਕਰੀਏ ਤਾਂ ਕਿੰਨਾ ਕੁ ਐਕਸਪੈਕਟ ਕਰ ਸਕਦੇ ਨੇ ਵਾਈਲ ਵਰਕਿੰਗ, ਵਾਈਲ ਸਟੱਡਿੰਗ? ਦੇਖੋ, ਜਿਹੜੇ ਆਪਾਂ ਗੱਲ ਕਰੀਏ ਡਿਊਰਿੰਗ ਸਟੱਡੀ ਜਾਂ ਇੰਟਰਨਸ਼ਿਪ ਦੇ ਦੌਰਾਨ, ਜਿੱਦਾਂ ਮੈਂ ਦੱਸਿਆ ਸੀਗਾ ਕਿ ਔਨ ਐਨ ਐਵਰੇਜ 700-1200 ਤੱਕ ਤਾਂ ਇੱਕ ਬੇਸਿਕ ਸੈਲਰੀ ਹੈ ਜਦੋਂ ਇੱਕ ਬੱਚਾ ਜਿਹੜਾ ਹੈ ਉਹ ਜੋਬ ਕਰਦਾ ਹੈ ਰੈਸਟੋਰੈਂਟ ਦੇ ਵਿੱਚ, ਔਰ ਉਹਨੂੰ ਵੀ ਪਤਾ ਹੈ ਕਿ ਇਹਨੇ ਇੰਟਰਨਸ਼ਿਪ ਕਰਨੀ ਹੈ। ਸੋ ਇੰਟਰਨਸ਼ਿਪ 'ਤੇ ਹਮੇਸ਼ਾ ਸਾਡਾ ਜਿਹੜਾ ਸਟਾਫ ਹੈ ਉਹ ਘੱਟ ਸੈਲਰੀ 'ਤੇ ਲਿਆ ਜਾਂਦਾ ਹੈ, ਹਮੇਸ਼ਾ ਇੱਕ ਫੰਡਾ ਹੁੰਦਾ ਹੀ ਹੈ। ਬਟ ਆਈ ਥਿੰਕ ਜਦੋਂ ਤੁਸੀਂ ਉਹ 'ਚੋਂ ਨਿਕਲਦੇ ਹਾਂ ਸਰਕਲ 'ਚੋਂ, ਜਾਂ ਤੁਸੀਂ ਐਸ ਪਾਸ 'ਚ ਮੂਵ ਹੁੰਦੇ ਹਾਂ ਜਾਂ ਹੋਰ ਸਪੋਂਸਰਡ ਵਰਕ ਪਰਮਿਟ 'ਚ ਮੂਵ ਹੁੰਦੇ ਹਾਂ, ਦੈਨ ਜਿਹੜੀਆਂ ਪੋਸੀਬਿਲਿਟੀਜ਼ ਆਫ ਅਰਨਿੰਗ ਆ ਸਿੰਗਾਪੁਰ ਦੀਆਂ, ਦੇ ਆਰ ਕੁਆਇਟ ਗੁੱਡ। ਔਨ ਐਨ ਐਵਰੇਜ ਜਿਹੜੀ ਉੱਥੇ ਇਨਕਮ ਹੈ, ਦੈਟ ਇਜ਼ ਸਮਵੇਅਰ ਬਿਟਵੀਨ $1500-2000 ਇਨ ਬੇਸਿਕ ਜੋਬਸ। ਬਾਕੀ ਇਹ ਹੁਣ ਤੁਹਾਡੇ 'ਤੇ ਵੀ ਡਿਪੈਂਡ ਕਰਦਾ ਕਿ ਤੁਸੀਂ ਕਿੱਦਾਂ ਦਾ ਕੰਮ ਕਰਦੇ ਹੋ, ਕਿੱਦਾਂ ਦਾ ਰਹਿੰਦੇ ਹੋ, ਕੀ ਕਰਦੇ ਹੋ, ਕਿੰਨਾ ਕੁ ਵੇਸਟ ਕਰਦੇ ਹੋ, ਕਿਉਂਕਿ ਬੱਚਿਆਂ ਦਾ ਵੀ ਹੁੰਦਾ ਕਿ ਜਦੋਂ ਇੱਦਾਂ ਦੀਆਂ ਜਗ੍ਹਾ 'ਤੇ ਜਾਂਦੇ ਆ ਤਾਂ ਵੇਸਟ ਵੀ ਬਹੁਤ ਕਰਦੇ ਆ। ਸੋ ਤੁਸੀਂ ਹਾਰਡਵਰਕ ਕਰਨਾ ਪੈਂਦਾ ਅਗਰ ਸੇਵ ਕਰਨਾ। ਬਟ ਹਾਂ, ਹੋਰੀਜ਼ਨ ਡੈਸਟੀਨੇਸ਼ਨ ਇੱਕ ਬਹੁਤ ਵਧੀਆ ਹੋ ਸਕਦਾ ਜਿਹੜੇ ਬੱਚੇ ਲੀਹੋਂ ਉੱਤਰ ਚੁੱਕੇ ਆ, ਜਿਨ੍ਹਾਂ ਨੂੰ ਭਵਿੱਖ ਆਪਣਾ ਖਤਰੇ 'ਚ ਨਜ਼ਰ ਆ ਰਿਹਾ। ਇੱਥੇ 10-15, 8,000, 12,000, 15,000, 20,000 ਦੇ ਚੱਕਰ 'ਚ ਉਹ ਫਸ ਚੁੱਕੇ ਆ ਜੋਬਾਂ ਦੇ। ਸੋ ਉਹਨ ਉਸ ਚੱਕਰ 'ਚੋਂ ਤੁਸੀਂ ਨਿਕਲਣਾ ਚਾਹੁੰਦੇ ਆ ਤਾਂ ਡੈਫੀਨੇਟਲੀ ਇੱਕ ਬਹੁਤ ਹੀ ਬਜਟਿਡ ਕੋਸਟ 3.5-4 ਲੱਖ ਰੁਪਏ 'ਚ ਇੱਕ ਬਹੁਤ ਅੱਛੇ ਡੈਸਟੀਨੇਸ਼ਨ 'ਤੇ ਜਾ ਸਕਦੇ ਹਾਂ, ਜਿੱਥੇ ਤੁਸੀਂ ਜਾ ਕੇ ਇੱਕ ਅੱਛੀ ਇਨਕਮ ਆਪਣੇ ਲਈ ਕ੍ਰੀਏਟ ਕਰ ਸਕਦੇ ਹਾਂ। ਸੋ ਕਵਰ ਸਾਹਿਬ, ਜਿਹੜੇ ਬੱਚੇ ਕੈਨੇਡਾ ਜਾਣਾ ਚਾਹੁੰਦੇ ਜਾਂ ਆਸਟ੍ਰੇਲੀਆ ਜਾਂ US ਜਾਣਾ ਚਾਹੁੰਦੇ ਪਰ ਆਇਲਸ ਨਹੀਂ ਕਲੀਅਰ ਹੋਇਆ ਅਤੇ 1-2 ਸਾਲ ਤੋਂ ਅਟੈਂਪਟ ਕਰ ਰਹੇ ਨੇ, ਉਹਨਾਂ ਨੂੰ ਕੀ ਸੁਜੈਸਟ? ਦੇਖੋ, ਜਿਹੜੇ ਬੱਚਿਆਂ ਦਾ ਤਾਂ ਇੱਥੇ ਆਇਲਸ ਘੱਟ ਹੈ, ਸੋ ਬਾਰ ਬਾਰ ਅਟੈਂਪਟ ਕਰਨ 'ਤੇ ਨਹੀਂ ਆ ਰਿਹਾ, ਅਗਰ ਉਹ ਸਿੰਗਾਪੁਰ ਜਾ ਕੇ ਪੜ੍ਹਦੇ ਆ ਦੀਪਕ ਜੀ, ਤਾਂ ਹੁਣ ਉੱਥੇ ਜਾ ਕੇ ਆਇਲਸ ਕਿੱਦਾਂ ਠੀਕ ਹੁੰਦਾ? ਉੱਥੇ ਇੱਦਾਂ ਹੁੰਦਾ ਕਿ ਇਨਵਾਇਰਮੈਂਟ ਬੇਸਿਕਲੀ, ਆਇਲਸ ਕਹਿ ਲਓ ਇਹ ਇੰਗਲਿਸ਼ ਦਾ ਇੱਕ ਟੈਸਟ ਹੈ, ਇੱਕ ਭਾਸ਼ਾ, ਇੱਕ ਭਾਸ਼ਾ ਜਿਹੜੀ ਹੈ
ਉਹ ਤਜਰਬੇ ਉਹਦੇ 'ਚ ਬਹੁਤ ਮੈਟਰ ਕਰਦਾ ਹੈ, ਪ੍ਰੈਕਟਿਸ ਬਹੁਤ ਮੈਟਰ ਕਰਦੀ ਹੈ। ਸੋ ਅਗਰ ਤੁਸੀਂ ਸਕੂਲ 'ਚ ਅੱਛੇ ਤਰੀਕੇ ਨਾਲ ਇੰਗਲਿਸ਼ ਪੜ੍ਹਦੇ ਰਹੇ ਤਾਂ ਤੁਸੀਂ ਇੱਥੇ ਸਕੋਰ ਲੈ ਲਓਗੇ, ਬਹੁਤ ਸਾਰੇ ਬੱਚੇ ਲੈਂਦੇ ਆ। ਬਟ ਕਿਤੇ ਨਾ ਕਿਤੇ ਅਗਰ ਆਪਾਂ ਉੱਥੇ ਗਲਤੀ ਕਰ ਲਈ ਹੈ ਆਪਣੀ ਯੰਗ ਏਜ ਦੇ ਵਿੱਚ, ਤਾਂ ਉਹਨੂੰ ਤੁਸੀਂ ਰਿਕਵਰ ਕਰ ਸਕਦੇ ਹਾਂ ਅਗਰ ਤੁਸੀਂ ਕਿਸੇ ਵੀ ਫੋਰਨ ਕੰਟਰੀ, ਸਿੰਗਾਪੁਰ, ਸਾਈਪ੍ਰਸ, ਕੋਈ ਵੀ ਲੈ ਲਓ। ਸਿੰਗਾਪੁਰ ਮੈਂ ਜ਼ਿਆਦਾ ਇਸ ਲਈ ਕਹਿ ਰਿਹਾ ਬਿਕੋਜ਼ ਉਹ ਇੰਗਲਿਸ਼ ਸਪੀਕਿੰਗ ਕੰਟਰੀ ਹੈ, ਉੱਥੇ ਇੰਗਲਿਸ਼ ਵੈਰੀ ਨੋਰਮਲ ਲੈਂਗੁਏਜ ਹੈ। ਸਾਈਪ੍ਰਸ 'ਚ ਇੰਗਲਿਸ਼ ਉਨੀ ਜ਼ਿਆਦਾ ਔਫਟਨ ਬੋਲਣ ਵਾਲੀ ਭਾਸ਼ਾ ਨੇਗੀ। ਸੋ ਉੱਥੇ ਜਦੋਂ ਤੁਹਾਡੇ ਇੱਕ ਡੇਲੀ ਲਾਈਫ ਦੇ ਵਿੱਚ ਜਦੋਂ ਇੰਗਲਿਸ਼ ਐਂਟਰ ਹੋਏਗੀ ਤਾਂ ਡੈਫੀਨੇਟਲੀ ਇੱਕ ਉਹਦਾ ਇੰਪੈਕਟ ਸਾਲ ਬਾਅਦ ਅਗਰ ਤੁਸੀਂ ਦੁਬਾਰਾ ਐਗਜ਼ਾਮ ਦਿੰਦੇ ਹਾਂ ਤਾਂ ਉਹ ਡੈਫੀਨੇਟਲੀ ਉਹ ਰਹੇਗਾ ਰਹੇਗਾ। ਸੋ ਦੋਸਤੋ, ਜੇ ਤੁਹਾਨੂੰ ਵੀ ਲੱਗਦਾ ਕਿ ਤੁਹਾਨੂੰ ਦਿੱਕਤ ਆ ਰਹੀ ਹੈ, ਤੁਹਾਡਾ ਗੈਪ ਹੈ, ਆਇਲਸ ਕਲੀਅਰ ਨਹੀਂ ਹੋ ਰਿਹਾ, ਤਾਂ ਜਿਵੇਂ ਕਿ ਕਵਰ ਸਾਹਿਬ ਨੇ ਤੁਹਾਨੂੰ ਗਾਈਡੈਂਸ ਦਿੱਤੀ ਕਿ ਬਜਾਏ ਕਿ ਤੁਸੀਂ ਆਪਣਾ ਟਾਈਮ ਇੱਥੇ ਆਪਣੇ ਹੋਰ ਗੈਪ ਵਧਾਉਣ 'ਚ ਵੇਸਟ ਕਰੋ, ਤੁਸੀਂ ਜੇ ਸਿੰਗਾਪੁਰ ਜਾਂਦੇ ਹੋ ਤਾਂ ਤੁਸੀਂ ਐਕਸਪੀਰੀਅੰਸ ਵੀ ਗੇਨ ਕਰੋਗੇ ਅਤੇ ਤੁਹਾਡਾ ਆਇਲਸ ਦਾ ਵੀ ਜਿਹੜਾ ਸਕੋਰ ਆ ਉਹ ਬੈਟਰ ਹੋਣ ਦੇ ਬਹੁਤ ਚਾਂਸਿਸ ਨੇ। ਪਲੱਸ ਸਿੰਗਾਪੁਰ ਇੱਕ ਲਾਂਚ ਪੈਡ ਦੇ ਤੌਰ 'ਤੇ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਫਿਰ ਜੇ ਤੁਸੀਂ ਕਿਸੇ ਵੀ ਤਰੀਕੇ ਦੀ ਆਪਣੀ ਪਰਸਨਲ ਇਨਕੁਆਇਰੀ, ਪਰਸਨਲ ਫਾਈਲ ਦੇ ਰਿਗਾਰਡਿੰਗ ਕੋਈ ਸਲਾਹ ਚਾਹੁੰਦੇ ਹੋ ਤਾਂ ਤੁਸੀਂ ਕਵਰ ਸਾਹਿਬ ਨੂੰ ਜਾਂ ਕਵਰ ਸਾਹਿਬ ਦੀ ਟੀਮ ਨੂੰ ਕਾਲ ਕਰ ਸਕਦੇ ਹੋ। ਬਿਲਕੁਲ ਸਰ, ਔਰ ਸਿੰਗਾਪੁਰ ਜਾਣ ਲਈ ਮੈਂ ਵੀ ਦੱਸ ਦੇਣਾ ਚਾਹੁੰਦਾ ਕਿ ਪਹਿਲਾਂ ਕਿਸੇ ਤਰ੍ਹਾਂ ਦਾ ਕੋਈ ਖਰਚਾ ਨਹੀਂ ਹੈਗਾ। ਸੋ ਸਾਰੀ ਜਿਹੜੀ ਕੋਸਟ ਹੈ, ਜਿਹੜਾ ਖਰਚਾ ਹੈ, ਜਿਹੜੀ ਪੇਮੈਂਟ ਹੈ ਕਹਿ ਲਓ, ਉਹ ਸਾਰਾ ਕੁਛ ਆਫਟਰ ਵੀਜ਼ਾ ਹੈ, ਚਾਹੇ ਉਹ ਅੰਬੈਸੀ ਦੀ ਫੀਸ ਹੈ, ਚਾਹੇ ਉਹ ਕਾਲਜ ਦੀ ਫੀਸ ਹੈ, ਜਾਂ ਕੋਈ ਹੋਰ ਖਰਚੇ ਹੈ, ਉਹ ਸਾਰੇ ਖਰਚੇ, ਇੰਸ਼ੋਰੈਂਸ ਵਗੈਰਾ, ਐਵਰੀਥਿੰਗ ਦੈਟ ਇਜ਼ ਆਫਟਰ ਸਕਸੈਸਫੁਲ ਗੈਟਿੰਗ ਅ ਵੀਜ਼ਾ। ਐਂਡ ਜਿਹੜੇ ਫੰਡਸ ਹੈ ਆਪਾਂ ਨੂੰ ਸਿੰਗਾਪੁਰ ਜਾਣ ਲਈ, ਅਰਾਊਂਡ 7 ਲੱਖ ਰੁਪਏ ਦੇ ਫੰਡ, ਚਾਹੇ ਉਹ ਇੱਕ ਦਿਨ ਓਲਡ ਹੀ ਹੋਣ, ਉਹ ਦਿਖਾਉਣੇ ਜ਼ਰੂਰੀ ਹੁੰਦੇ ਆ। ਸੋ ਇੱਕ ਦਿਨ ਓਲਡ ਫੰਡਸ ਦੇ ਨਾਲ ਅਰਾਊਂਡ 3 ਤੋਂ 4 ਲੱਖ ਦੇ ਵਿੱਚ ਜਿਹੜੀ ਕੋਸਟ ਮੈਂ ਦੱਸੀ ਰਫਲੀ, ਉਹਦੇ ਵਿੱਚ ਕੋਸਟ ਦੇ ਨਾਲ ਤੁਸੀਂ ਇੱਕ ਅੱਛੇ ਕੰਟਰੀ ਦੇ ਵਿੱਚ ਆਪਣਾ ਫਿਊਚਰ ਸੋਚ ਸਕਦੇ ਹੋ। ਇਸ ਦੇ ਰਿਗਾਰਡਿੰਗ ਤੁਹਾਡਾ ਕੋਈ ਵੀ ਕੁਐਸਚਨ ਹੈ, ਕੁਐਰੀਜ਼ ਹੈ, ਤੁਸੀਂ ਮੈਨੂੰ ਮਿਲਣਾ ਚਾਹੋ, ਕਾਲ ਕਰਕੇ ਮੇਰੀ ਟੀਮ ਨੂੰ ਮਿਲਣਾ ਚਾਹੋ, ਆ ਕੇ ਮਿਲੋ, ਆਪਣਾ ਪ੍ਰੋਫਾਈਲ ਦੱਸੋ, ਉਹਦੇ ਰਿਲੇਟਿਡ ਜੋ ਵੀ ਕੋਰਸਿਸ ਹੈ, ਪਰਟੀਕੁਲਰਲੀ ਮੈਂ ਪਰਸਨਲੀ ਹੋਸਪਿਟੈਲਿਟੀ ਮੈਨੇਜਮੈਂਟ ਹੀ ਰਿਕਮੈਂਡ ਕਰਦਾ, ਬਿਕੋਜ਼ ਉਹਦਾ ਹੀ ਉੱਥੇ ਇੱਕ ਸਟਰੋਂਗ ਫਿਊਚਰ ਹੈ ਸਿੰਗਾਪੁਰ ਦੇ ਵਿੱਚ। ਬਟ ਰੈਸਟ ਇਟਸ ਅਪ ਟੂ ਯੂਅਰ ਚੋਇਸ, ਤੁਸੀਂ ਕੀ ਪੜ੍ਹਨਾ ਚਾਹੁੰਦੇ ਹੋ। ਸੋ ਕੋਈ ਵੀ ਤੁਹਾਡਾ ਕੁਐਸਚਨ ਹੈ ਆ ਕੇ ਮਿਲੋ, ਨੋ ਪ੍ਰੋਬਲਮ। ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੀਨਾ ਮਹਿਰਾ ਬ੍ਰੌਡਵੇ ਇਮੀਗ੍ਰੇਸ਼ਨ ਤੋਂ ਅੱਜ ਤੁਹਾਡਾ ਸਵਾਗਤ ਕਰਦੀ ਹਾਂ। ਮੇਰੇ ਨਾਲ ਹਨ ਮਿਸਟਰ ਬਲਦੀਪ ਸਿੰਘ, ਜਿਨ੍ਹਾਂ ਨੂੰ ਕੈਨੇਡਾ ਦਾ ਸਟੱਡੀ ਵੀਜ਼ਾ ਗ੍ਰਾਂਟ ਹੋਇਆ। ਸੋ ਅੱਜ ਅਸੀਂ ਉਹਨਾਂ ਤੋਂ ਹੀ ਪੁੱਛਾਂਗੇ ਕਿ ਬ੍ਰੌਡਵੇ ਦੀਆਂ ਸਰਵਿਸਿਜ਼ ਉਹਨਾਂ ਨੂੰ ਕਿਹੋ ਜਿਹੀਆਂ ਲੱਗੀਆਂ ਅਤੇ ਉਹਨਾਂ ਦਾ ਐਕਸਪੀਰੀਅੰਸ ਬ੍ਰੌਡਵੇ ਦੇ ਨਾਲ ਕਿਹੋ ਜਿਹਾ ਸੀ। ਫਸਟ ਆਫ ਆਲ, ਵੈਰੀ ਕੰਗ੍ਰੈਚੁਲੇਸ਼ਨ ਫੋਰ ਯੂ ਬਲਦੀਪ। ਹਾਂਜੀ, ਆਪਣਾ ਐਕਸਪੀਰੀਅੰਸ ਤੁਸੀਂ ਆਡੀਅੰਸ ਨੂੰ ਦੱਸੋ ਕਿ ਕਿਹੋ ਜਿਹਾ ਲੱਗਾ। ਮੇਰਾ ਨਾਮ ਬਲਦੀਪ ਸਿੰਘ ਹੈ ਅਤੇ ਮੈਂ ਸੂਬੇ ਤੋਂ ਬਿਲੋਂਗ ਕਰਦਾ। ਮੇਰੀ ਫਾਈਲ ਬਹੁਤ ਹੀ ਜ਼ਿਆਦਾ ਵੀਕ ਸੀ ਕਿਉਂਕਿ ਮੇਰੇ ਮੈਥ 'ਚੋਂ 35 ਮਾਰਕਸ ਸੀ ਐਂਡ ਮੇਰੇ ਆਇਲਸ ਵਿੱਚੋਂ ਵੀ ਰਾਈਟਿੰਗ ਵਿੱਚੋਂ 5.5 ਸਕੋਰ ਸੀ, ਜਿਹਦੇ ਕਰਕੇ ਮੈਨੂੰ ਬਹੁਤ ਹੀ ਡਰ ਲੱਗ ਰਿਹਾ ਸੀ ਕਿ ਪਤਾ ਨਹੀਂ ਵੀਜ਼ਾ ਲੱਗੇਗਾ ਜਾਂ ਨਹੀਂ। ਪਰ ਬ੍ਰੌਡਵੇ ਵਾਲਿਆਂ ਨੇ ਮੇਰੀ ਫਾਈਲ ਇੰਨੀ ਅੱਛੀ ਤਿਆਰ ਕੀਤੀ, ਜਿਸ ਕਰਕੇ ਮੈਨੂੰ 35 ਦਿਨਾਂ ਦੇ ਵਿੱਚ ਮੇਰਾ ਵੀਜ਼ਾ ਲੱਗ ਗਿਆ ਐਂਡ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਐਂਡ ਮੇਰੇ ਪੇਰੈਂਟਸ ਆਲਸੋ ਬਹੁਤ ਖੁਸ਼ ਨੇ ਇਸ ਵੀਜ਼ੇ ਦੇ ਕਰਕੇ। ਥੈਂਕ ਯੂ। ਹਾਂਜੀ ਦੋਸਤੋ, ਅਗਰ ਤੁਸੀਂ ਵੀ ਆਪਣਾ ਵੀਜ਼ਾ ਗ੍ਰਾਂਟ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਕੰਟਰੀ ਦਾ ਸਟੱਡੀ ਵੀਜ਼ਾ, ਤਾਂ ਤੁਸੀਂ ਕਾਲ ਕਰ ਸਕਦੇ ਹੋ 90238 90238। ਥੈਂਕ ਯੂ ਵੈਰੀ ਮੱਚ।